ਕੈਲੀਫੋਰਨੀਆ ਦੇ ਵਿੱਚ ਕਹਿੰਦੇ ਵੀ ਜਿਹੜਾ ਸਨੋਪੈਕ ਆ ਹਜੇ ਵੀ 25% ਪਿੱਛੇ ਹੈਗਾ ਲੈਗ ਕਰਦਾ ਹੈ ਜਦੋਂ ਵਿੰਟਰ ਸਟਾਰਟ ਹੁੰਦੀ ਆ ਉਹਦੇ ਵੱਲ ਦੇਖਿਆ ਜਾਵੇ ਤਾਂ ਕਹਿੰਦੇ ਵੀ ਇਸ ਸਾਲ ਇਸ ਤਰੀਕ ਨੂੰ ਅੱਜ ਦੀ ਡੇਟ ਦੇ ਵਿੱਚ 177% ਸੀਗਾ ਐਵਰੇਜ ਟੂ ਡੇਟ ਸਨੋ। ਸੋ ਇਸ ਵਾਰ ਬਹੁਤ ਘੱਟ ਆ ਜਿਸ ਦੀ ਆਪਾਂ ਨੂੰ ਖਾਸ ਕਰਕੇ ਕੈਲੀਫੋਰਨੀਆ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਆ ਕਿਉਂਕਿ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਡੀ ਗੋਜ਼ਮਿਨ ਕਰਕੇ ਇੱਕ ਸਪੈਸਿਫਿਕ ਸਾਈਟ ਹੈਗਾ ਉੱਥੇ ਸਨੋ ਦੀ ਡੈਪਥ 7.5 ਇੰਚ ਜਿਹੜੀ ਆ ਗਿਣੀ ਗਈ ਆ ਜਿਹਦੇ ਵਿੱਚ ਵਾਟਰ ਕੰਟੈਂਟ 3 ਇੰਚ ਦਾ ਹੈਗਾ ਆ। ਸੋ ਕਹਿੰਦੇ ਵੀ ਜੇ ਇਹਦੇ ਵਿੱਚ ਇਸ ਨੂੰ ਮੈਨੂਅਲੀ ਕੈਲਕੂਲੇਟ ਕੀਤਾ ਜਾਵੇ ਸਿਰਫ 30% ਬਣਦਾ ਟੂ ਡੇਟ ਐਵਰੇਜ ਜੋ ਕਿ 12% ਆਫ ਅਪ੍ਰੈਲ ਫਸਟ ਹੈਗਾ ਆ। ਸੋ ਹਾਲਾਂਕਿ ਠੰਡ ਕਾਫੀ ਹੋ ਰਹੀ ਆ ਕਈ ਏਰੀਆਜ਼ ਦੇ ਵਿੱਚ ਮੀਂਹ ਵੀ ਜ਼ਿਆਦਾ ਅੱਜ ਪੈ ਰਿਹਾ ਹੈਗਾ ਤੇ ਸਨੋ ਪੈਣੀ ਸ਼ੁਰੂ ਹੋਈ ਆ ਪਰ ਬਹੁਤ ਘੱਟ ਹੈਗੀ ਅੱਜ ਤੱਕ। जी बिल्कुल। सो सिर्फ महज 25% एवरेज दी अज दे दिन दे हिसाब दे नाल ओह देखी गई आ। रौला हजर सिंह जी, अल नीनियो दे करके वैट विंटर दा रहा आ, पर अजे तक वैट विंटर नज़र नहीं आई। मीह पए ने कई थावां दे उत्ते, भावें ज़्यादा पए ने, पर ओवरऑल जिथे बर्फबारी होनी चाहिए सी ओहदे विच अजे काफ़ी घट ही आ। पिछले साल भी ओदा दसंबर दे विच काफ़ी बर्फबारी मीह पैने शुरू हो गए सी। इस बार थोड़े डिले आ, लेट आ, ते बहुत क्रिटिकल साल होगा जे वैट विंटर दे होंदिया होया भी घट मीह या बर्फ पैंदी आ तां अगले आ रही गर्मियां दे विच इस दे काफ़ी मुश्किल आ सकदी आ। चलो होपफुली आउंदे समें दे विच जिहड़े स्टॉर्म्स आउणे आ उहनां दे नाल जिहड़े पीक्स आ जिहड़ियां स्नो दे नाल पहिलों भरियां रहिंदियां सी ओह वी जिहड़ियां दुबारा ਭਰ ਜਾਣ। ਸੋ ਪਿਛਲੀ ਵਾਰੀ 200-250% ਐਕਸਟਰਾ ਐਵਰੇਜ ਦੇ ਨਾਲੋਂ ਵੱਧ ਜਿਹੜੀ ਆ ਉਹ ਬਰਫ਼ਬਾਰੀ ਜਿਹੜੀ ਰਿਕਾਰਡ ਕੀਤੀ ਗਈ ਸੀ ਅਤੇ ਹੁਣ ਅੱਜ ਮਹਿਜ 25% ਦੇ ਉੱਤੇ ਐਵਰੇਜ ਦੇ ਉੱਤੇ ਦੇਖੀ ਗਈ ਹੈਗੀ ਆ। ਜੀ ਇਸੇ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਟਾਈਡਸ ਬਹੁਤ ਜ਼ਿਆਦਾ ਪਾਣੀ ਦੀਆਂ ਉੱਚੀਆਂ ਆਈਆਂ ਸੀਆਂ ਤੇ ਕੈਲੀਫੋਰਨੀਆ ਦੇ ਸੈਂਟਾ ਕਰੂਜ਼ ਦਾ ਜਿਹੜਾ ਬੀਚ ਆ ਉੱਥੇ ਕਹਿੰਦੇ ਇੱਕ ਵਰਲਡ ਵਾਰ 2 ਦੇ ਟਾਈਮ ਦਾ ਪ੍ਰੈਕਟਿਸ ਬੰਬ ਲੱਭਿਆ ਹੈਗਾ। ਪਹਿਲਾਂ ਜਿਹੜੀਆਂ ਸ਼ੈਰਿਫ ਡਿਪਾਰਟਮੈਂਟ ਆ ਉਹਨਾਂ ਨੇ ਸੋਚਿਆ ਕਿਤੇ ਲਾਈਵ ਬੰਬ ਹੀ ਨਾ ਹੋਵੇ। ਉਹ ਤੋਂ ਬਾਅਦ ਉਹਦਾ ਜਿਹੜਾ ਐਕਸਰੇ ਸਕੈਨ ਵਿਜੁਅਲ ਇੰਸਪੈਕਸ਼ਨ ਕੀਤੀ ਗਈ ਤੇ ਇਹ ਪਤਾ ਚੱਲਿਆ ਇੱਕ ਤਰ੍ਹਾਂ ਨਾਲ ਇਹ US World War 2 ਦੇ ਵਿੱਚ ਨੇਵੀ ਪ੍ਰੈਕਟਿਸ ਬੰਬ ਨਿਕਲਿਆ ਤੇ ਇਸ ਨੂੰ ਜਿਹੜਾ ਟਰਾਵਿਸ 에ਅਰਫੋਰਸ ਬੇਸ ਤੋਂ ਜੋ ਮਿਲਟਰੀ ਦੇ ਇੰਪਲਾਈਜ਼ ਹੈਗੇ ਉਹ ਆਏ, ਉਹਨਾਂ ਨੇ ਚੈੱਕ ਕੀਤਾ, ਚੈੱਕ ਕਰਕੇ ਉਹ ਇਹਨੂੰ ਲੈ ਕੇ ਗਏ ਹੈ। ਜੀ